ਕਰਦੇ ਰਹੇ। ਉਹ ਸਰ ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ, ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ, ਜੀ ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ। ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਹੂੰ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਜੀ ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ ਐਸਐਚਓ ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ, 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ। ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ। ਜੀ। ਰਾਈਟ, ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ, ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ
ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛੜਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਆ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ, ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ।
ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ, ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ, ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ,
ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇ ਦਾ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ, ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ, ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ
ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ? ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ, ਤੁਸੀਂ ਪਤਾ ਕਰੋਗੇ ਪਤਾ ਚੱਲੂਗਾ।
ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਥੈਂਕ ਯੂ ਤੁਸੀਂ ਜੀ, ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ। ਸਰ ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ। ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ, ਜੀ। ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ। ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਹੂੰ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਜੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ ਐਸਐਚਓ ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10 12 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ। ਸ਼ਾਮ ਨੂੰ ਰਾਤ ਨੂੰ 9:30 10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟੀਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ। ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ-ਤਾਰ ਕਰਤੇ, ਆਪਦੀ
ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ, ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਆ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ, ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ, ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ, ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ, ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ,
ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ?
ਹਾਂ ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਨ੍ਹਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਹ ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਵਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ।
ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ। ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ,
ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੋਕੇ ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪ੍ਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਹੈਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ।
ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ, ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ, ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ, ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ, ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ। ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ ਜੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ।
ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਪਰ ਲੱਗਦਾ ਮੈਨੂੰ ਵੀ ਤੁਹਾਨੂੰ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟੀਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ
ਰਿਸ਼ਤੇਦਾਰੀ ਟੁੱਟਦੀ ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ। ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਨ੍ਹਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ,
ਔਰ ਇਹਨੇ ਵਿਰੋਧ ਵੀ ਕੀਤਾ। ਹੂੰ ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਜੀ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਜੀ ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ? ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ।
ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਆ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ
ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਆ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ, ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ, ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ, ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ, ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ।
ਤੇ ਮੈਂ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ ਸ਼ਾਮ ਨੂੰ ਰਾਤ ਨੂੰ 9:30 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ। ਮੇਰੇ ਘਰ ਜਾ ਕੇ ਕੀਤਾ ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ। ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਪਰ ਲੱਗਦਾ ਮੈਨੂੰ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ। ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ। ਮੈਂ ਇੰਡੀਪੈਂਡੈਂਟ ਖੜਾ ਸੀ ਜੀ, ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਤੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਹੈਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ? ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ। ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ,
ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਨ੍ਹਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਹ ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ।
ਜੀ ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੇ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ,
ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ, ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ, 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ, ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪ੍ਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ।
ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ,
ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10 12 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30 10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ। ਮੈਂ ਇੰਡੀਪੈਂਡੈਂਟ ਖੜਾ ਸੀ ਜੀ, ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਤੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ
ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ। ਜਿੱਥੇ ਪਿਆਰ ਹੋਵੇ, ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ, ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ। ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ?
ਹਾਂ ਨਹੀਂ ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ, ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ, ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ
ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10, 12, 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ।
ਪੰਜਾਬ ਦੇ ਹਾਲਾਤ ਖਰਾਬ ਸੀ। ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ, ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ, ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ
ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ,
ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ, ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ।
ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ। ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ
ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ, 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ।
ਜੀ 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪ੍ਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ, ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ DSP ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ।
ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਜੀ। ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਜੀ। ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ, ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ। ਮੇਰੇ ਘਰ ਜਾ ਕੇ ਕੀਤਾ, ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਪਰ ਲੱਗਦਾ ਵੀ ਮੈਨੂੰ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟੀਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ। ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ
ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ, ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10, 12, 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30, 10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ, ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ।
ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟੀਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ, ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ।
ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ ਐਸਐਚਓ ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10, 12, 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ
ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਹੈਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਆ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ, ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ।
ਜੀ ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ ਐਸਐਚਓ ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਹੈਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ।
ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ, ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਹ ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ
ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੇ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ, ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ।
ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ, 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ, ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ
ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪ੍ਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ, ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ, ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ। ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ।
ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਹੂੰ ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਜੀ ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ ਐਸਐਚਓ ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟੀਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ, ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ 0 ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ,
ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ, ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ, ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ, ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ, ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ, ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10, 12, 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30, 10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ, ਕਿ ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ
ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ, ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਆ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ, ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ, ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ।
ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੋਕੇ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10, 12, 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ
ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ ਹੁੰਦੇ ਆ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ
ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਹਾਂ, ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ। ਜੀ ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ, ਜੀ ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਹੂੰ ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਜੀ ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ ਐਸਐਚਓ ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ, ਕਿ ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ, 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ,
ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਹ ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ।
ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪ੍ਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ, ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ,
ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ, 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ, ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਵਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ
ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਤੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪ੍ਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ? ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ।
ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਥੈਂਕ ਯੂ ਤੁਸੀਂ ਜੀ, ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ। ਸਰ ਤੁਸੀਂ ਇੰਡੋਸ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ। ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ, ਜੀ। ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ। ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਹੂੰ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਜੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ ਐਸਐਚਓ ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਚ ਆ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟੀਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ
ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ। ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10, 12, 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30, 10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ।
ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਆ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ ਹੋ ਗਈ, ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ?
ਹਾਂ ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਨ੍ਹਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੋਕੇ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10, 12, 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ। ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ। ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ।
ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ,
ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ। ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ।
ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ, ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ, ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ, ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ, ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ ਜੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ।
ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਪਰ ਲੱਗਦਾ ਮੈਨੂੰ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ
ਰਿਸ਼ਤੇਦਾਰੀ ਟੁੱਟਦੀ ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ। ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਨ੍ਹਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ। ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ, 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ, ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਵਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ,
ਔਰ ਇਹਨੇ ਵਿਰੋਧ ਵੀ ਕੀਤਾ। ਹੂੰ ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਜੀ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਜੀ ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪ੍ਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ? ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ। ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ।
ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਆ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ ਐਸਐਚਓ ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ, ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟੀਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਤੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ
ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ, ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ, ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ, ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ। ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10, 12, 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ,
ਤੇ ਮੈਂ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ। ਮੇਰੇ ਘਰ ਜਾ ਕੇ ਕੀਤਾ ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ। ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਪਰ ਲੱਗਦਾ ਮੈਨੂੰ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ। ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ। ਮੈਂ ਇੰਡੀਪੈਂਡੈਂਟ ਖੜਾ ਸੀ ਜੀ, ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ 0 ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਆ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ? ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਵੀ
ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਨ੍ਹਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10, 12, 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ। ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ,
ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ
ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਇਹ ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ, ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ। ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ, ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ?
ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ, ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ, ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ। ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ, ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ ਜੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੋਕੇ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ
ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਜੀ ਸਰੀਰ ਤੇ ਵੱਜੀਆਂ ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ ਬਿਲਕੁਲ ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ। ਮੇਰੇ ਘਰ ਜਾ ਕੇ ਕੀਤਾ ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ। ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਪਰ ਲੱਗਦਾ ਮੈਨੂੰ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ। ਮੈਂ ਇੰਡੀਪੈਂਡੈਂਟ ਖੜਾ ਸੀ ਜੀ ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ।
ਜੇ ਇੱਕ ਪਾਰਟੀ ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ। ਜਿੱਥੇ ਪਿਆਰ ਹੋਵੇ, ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ।
ਜੀ ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ। ਪਰ ਉਹ ਪਰਮਾਤਮਾ ਕਰਨ ਵਾਲਾ ਹੈ, ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ? ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇਹ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ,
ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ, ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ।
ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛੜਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਆ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ,
ਕੋਈ ਜੀ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10 12 15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਜੀ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ ਸ਼ਾਮ ਨੂੰ, ਰਾਤ ਨੂੰ 9:30 10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ, ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ। ਮੇਰੇ ਘਰ ਜਾ ਕੇ ਕੀਤਾ, ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ। ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ, ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਪਰ ਲੱਗਦਾ ਮੈਨੂੰ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ, ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ, ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ। ਮੈਂ ਇੰਡੀਪੈਂਡੈਂਟ ਖੜਾ ਸੀ ਜੀ, ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ? ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਹੈਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ, ਬਿਲਕੁਲ। ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ? ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ
ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਆ। ਇੱਕ ਪਾਰਟੀ ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ। ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ?
ਹਾਂ ਨਹੀਂ ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ। ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ। ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ ਤੁਹਾਨੂੰ? ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ, ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਆ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ। ਜਿੱਥੇ ਪਿਆਰ ਹੋਵੇ, ਕਈ ਵਾਰੀ ਰਿਸ਼ਤਿਆਂ 'ਚ
ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ, ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਤੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ।
ਪੰਜਾਬ ਦੇ ਹਾਲਾਤ ਖਰਾਬ ਸੀ। ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪ੍ਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ। ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ, ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ
ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ, ਕਿ ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਹੈਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ,
ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ, ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ ਜੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ, ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ, 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ, ਉਨੀ ਕੁ ਸੈਟਿਸਫੈਕਸ਼ਨ ਹੈ।
ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ। ਮੈਂ ਇੰਡੀਪੈਂਡੈਂਟ ਖੜਾ ਸੀ ਜੀ, ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਜੀ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ। ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ। ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ, ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ, ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ
ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ।
ਜੀ 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛੜਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਆ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ DSP ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ।
ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਹੈਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀਏ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਆ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ
ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ, ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ। ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ।
ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟੀਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ।
ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ ਹੈ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਝ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਤੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ, ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ
ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪ੍ਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੇ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ ਠੀਕ ਹੈ, ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ। ਮੈਂ ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 ਚ, ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ, ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ, ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ, ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ।
ਜੀ ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ ਐਸਐਚਓ ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਜੀ ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ, ਕਿ ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਤੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਹੈਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ।
ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ। ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਤੇ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ ਤੇ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ, ਨਹੀਂ ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ ਫਿਰ ਮੈਂ ਵੀ ਆਜ਼ਾਦ ਖੜਾ। ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ। ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਹੈ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ, ਚਲੋ ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ। ਜਿੱਥੇ ਪਿਆਰ ਹੋਵੇ, ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ, ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ। ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ, ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ। ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ ਜੀ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਜਾ ਕੇ ਕੀਤਾ। ਔਰ DSP ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈਗੀ, ਤੁਹਾਡਾ ਇਨਸਾਫ ਸੀ ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ, ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ
ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਆ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਤੇ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 'ਚ ਵੀ ਬਣਿਆ, 83 'ਚ ਵੀ ਬਣਿਆ, 1984 'ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾ ਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਬਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ। ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛਡਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਏਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ ਧੱਕਾ ਕਰ ਰਹੇ ਹੋ, ਅਟੈਕ ਕਰ ਰਹੇ ਹੋ, ਫਿਰ ਤੁਹਾਨੂੰ ਡਿਫੈਂਸ ਦੇ ਵਿੱਚ ਖੜਨਾ ਪੈਂਦਾ। ਉਹਦੇ ਫਿਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੈ। ਜੇ ਇੱਕ ਪਾਰਟੀ, ਇੱਕ ਬੰਦਾ ਰਿਸ਼ਤੇਦਾਰੀ ਨੂੰ ਨਹੀਂ ਵੇਖ ਰਿਹਾ, ਫਿਰ ਦੂਜੇ ਤੇ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਹੀ ਰਿਸ਼ਤੇ ਨਿਭਾਵੇ ਹਮੇਸ਼ਾ। ਕਦੇ ਅਫਸੋਸ ਹੋਇਆ ਇਸ ਗੱਲ ਦਾ ਕਿ ਜੇ ਉਸ ਦਿਨ ਨਾ ਅਮਨ ਅਰੋੜਾ ਸਾਡੇ ਘਰ ਆਉਂਦੇ ਤੇ ਨਾ ਇਹ ਰਿਸ਼ਤੇਦਾਰੀ ਟੁੱਟਦੀ, ਸ਼ਾਇਦ ਬਣੀ ਰਹਿੰਦੀ ਰਿਸ਼ਤੇਦਾਰੀ ਹੁਣ ਤੱਕ? ਹਾਂ ਨਹੀਂ, ਠੀਕ ਹੈ। ਉਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਤਾਂ ਕਦੀ ਉਵੇਂ ਧੱਕਾ ਨਹੀਂ ਹੋਇਆ। ਪਹਿਲਾ ਧੱਕਾ ਤਾਂ ਅਮਨ ਅਰੋੜਾ ਨੇ ਕੀਤਾ ਨਾ 2002 'ਚ। ਆਪਦੀ ਸਿਸਟਰ ਜਿਹਨਾਂ ਨੂੰ ਟਿਕਟ ਮਿਲੀ ਸੀ, ਉਹਨਾਂ ਦੇ ਬਰਾਬਰ ਖੜ ਗਿਆ ਇਲੈਕਸ਼ਨ ਇੰਡੀਪੈਂਡੈਂਟ, ਔਰ ਸ਼ਰਤਾਂ ਰੱਖੀਆਂ ਕਿ ਮੈਂ ਵਿਡਰਾ ਵੀ ਕਰ ਲੂੰਗਾ, ਸਿਸਟਰ ਦੀ ਮਦਦ ਵੀ ਕਰੂੰਗਾ। ਅਸੀਂ ਉਹ ਸ਼ਰਤਾਂ ਪੂਰੀਆਂ ਕਰਤੀਆਂ ਇਲੈਕਸ਼ਨ ਦੇ ਦੌਰਾਨ, ਪਰ ਫਿਰ ਵੀ ਇਹਨੇ ਵਿਰੋਧ ਕੀਤਾ। ਉਦੋਂ ਲੱਗਿਆ ਕਿ ਇਹ ਬੰਦਾ ਜ਼ੁਬਾਨ ਵਾਲਾ ਨਹੀਂ ਹੈ, ਆਪਦੇ ਸਟੈਂਡ ਤੇ ਜੋ ਗੱਲ ਕਰਨ ਵਾਲਾ ਨਹੀਂ ਹੈ। ਫਿਰ ਉਸ ਤੋਂ ਬਾਅਦ ਮੈਂ ਸਮਝਦਾ ਕਿ ਇਹਨੂੰ ਜਦੋਂ ਟਿਕਟ ਮਿਲੀ, ਫਿਰ ਮੈਂ ਵੀ ਆਜ਼ਾਦ ਖੜਾ, ਮੈਂ 19,000 ਵੋਟ ਲੈ ਗਿਆ, ਇਹ 10,000 ਤੇ ਹਾਰਿਆ।
ਪਰ ਉਦੋਂ ਲੱਗਿਆ ਕਿ ਬੰਦੇ ਤੇ ਵਿਸ਼ਵਾਸ ਉੱਠ ਗਿਆ ਸੀ। ਇਸ ਉਮਰ ਦਾ ਛੋਟਾ ਇੰਨਾ ਮੇਰੇ ਤੋਂ, ਮੇਰੀ ਇਸ ਘਰ ਦੇ ਵਿੱਚ ਬਹੁਤ ਇੱਜ਼ਤ ਰਹੀ ਹੈ। ਅੱਜ ਇਹ ਪਰ ਆਪਦਾ ਹੋਰ ਹੀ ਕੁਛ ਪਾਸੇ ਸੋਚ ਰਿਹਾ। ਫਿਰ ਜਿਸ ਤਰ੍ਹਾਂ ਚੱਲਦਾ ਚੱਲਣ ਦਿਓ, ਉਵੇਂ ਚੱਲਿਆ ਫਿਰ ਕੰਮ। ਕੀ ਇਹ ਲੱਗਦਾ ਹੈਗਾ ਹੁਣ ਵੀ ਕੁਰਸੀ ਦੀ ਭੁੱਖ ਨੇ ਇੱਕ ਰਿਸ਼ਤਾ ਸੀ ਜਿਹੜਾ ਉਹ ਤੜਾ ਕੇ ਰੱਖ ਦਿੱਤਾ? ਨਹੀਂ ਚਲੋ, ਰਿਸ਼ਤੇਦਾਰ ਦੇਖੋ, ਰਿਸ਼ਤਾ ਜਿੱਥੇ ਹੁੰਦਾ ਬੰਦਾ ਗਲਾ ਵੀ ਮੰਗੇ ਨਾ, ਬੰਦਾ ਗਲਾ ਵੀ ਦੇ ਦਿੰਦਾ, ਜਿੱਥੇ ਪਿਆਰ ਹੋਵੇ। ਕਈ ਵਾਰੀ ਰਿਸ਼ਤਿਆਂ 'ਚ ਬਿਨਾਂ ਰਿਸ਼ਤਿਆਂ ਤੋਂ ਵੀ ਦੋਸਤਾਂ ਨਾਲ ਹੋਰਾਂ ਨਾਲ ਬੜਾ ਪਿਆਰ ਹੁੰਦਾ, ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੁੰਦਾ। ਪਰ ਜਿੱਥੇ ਰਿਸ਼ਤਿਆਂ 'ਚ ਬੇਵਿਸ਼ਵਾਸਾ ਹੋ ਜੇ, ਤੁਸੀਂ ਵਾਅਦਾ ਕਰਕੇ ਵਾਅਦਾ ਖਿਲਾਫੀ ਕਰ ਜਾਓ, ਤੁਸੀਂ ਅਟੈਕ ਕਰੋ, ਅੰਡਰ ਦਾ ਬੈਲਟ ਅਟੈਕ ਕਰੋ, ਫਿਰ ਉੱਥੇ ਉਹ ਰਿਸ਼ਤੇ ਟੁੱਟ ਵੀ ਜਾਣ, ਉਹ ਟੁੱਟੇ ਹੀ ਚੰਗੇ ਹੁੰਦੇ ਆ। ਉਹਨਾਂ ਨੂੰ ਰਿਸ਼ਤਿਆਂ ਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਤੁਸੀਂ ਰਿਸ਼ਤੇ ਜਲੀਲ ਫੀਲ ਕਰੋ, ਅਗਲਾ ਤੁਹਾਨੂੰ ਵੱਡਾ ਆਪਦੇ ਆਪ ਨੂੰ ਫੀਲ ਕਰੇ ਕਿ ਮੇਰੇ ਕੋਲ ਪਾਵਰ ਹੈ, ਪੈਸਾ ਹੈ, ਮੈਂ ਵੱਡਾ, ਫਿਰ ਬੰਦਾ ਆਪਦੇ ਘਰ ਸਭ ਰਾਜੇ ਹੈ। ਠੀਕ ਹੈ, ਕੋਈ ਕਿਸੇ ਤੋਂ ਲੈ ਕੇ ਨਹੀਂ ਖਾਂਦਾ। ਤੋ ਅਸੀਂ ਤਾਂ ਆਪਦੇ ਪੈਰਾਂ ਤੇ ਖੜੇ ਹਾਂ, ਰਾਜਨੀਤੀ ਆਪ ਕਮਾਈ ਹੈ, ਇਹਨਾਂ ਦਾ ਪਿਓ ਦਾਦਿਆਂ ਤੋਂ ਮਿਲੀ ਹੋਊਗੀ। ਇਹ ਸੁਨਾਮ ਸਾਰਾ ਜਾਣਦਾ ਕਿ ਇਹਨਾਂ ਦੇ ਪਿਓ ਦਾਦਿਆਂ ਨੂੰ ਰਾਜਨੀਤੀ ਕਿੱਥੋਂ ਆਈ ਹੈ, ਇਹ ਸੁਨਾਮ ਸਾਰਾ ਜਾਣਦਾ। ਤੁਸੀਂ ਪਤਾ ਕਰੋਗੇ, ਪਤਾ ਚੱਲੂਗਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲ ਕੀਤੀ ਆ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬ੍ਰਦਰ। ਹੈਲੋ ਸਰ, ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੇ ਅੱਜ ਜੋ ਸਜ਼ਾ ਸੁਣਾਈ ਗਈ ਆ ਅਮਨ ਅਰੋੜਾ ਜੀ ਨੂੰ, ਉਸ ਦਾ ਪੂਰਾ ਮਾਮਲਾ ਕੀ ਸੀਗਾ? ਇਹ ਮਾਮਲਾ ਜੀ 2008 ਦਾ ਸੀਗਾ, 15 ਸਾਲ ਪੁਰਾਣਾ ਜੀ। ਜਦੋਂ ਕਿ ਜੋ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਮੇਰਾ ਘਰ ਔਰ ਦਫ਼ਤਰ ਹੈ ਸੁਨਾਮ ਦੇ ਵਿੱਚ ਜੀ, ਇੱਕ ਕੋਸ਼ਿਸ਼ ਕੀਤੀ ਗਈ ਅਮਨ ਅਰੋੜਾ ਔਰ ਇਹਦੇ ਪਰਿਵਾਰ ਤੇ ਇਹਦੇ ਸਾਥੀਆਂ ਵੱਲੋਂ ਜੀ, ਮੇਰੇ ਘਰ ਦੇ ਇੱਕ ਪੋਰਸ਼ਨ ਤੇ ਕਬਜ਼ਾ ਕਰਨ ਦੀ। ਜਦੋਂ ਮੈਨੂੰ ਮੇਰੇ ਸਟਾਫ ਨੇ ਦੱਸਿਆ ਕਿ ਇਹ ਕੁਛ ਕਰ ਰਿਹਾ, ਮੈਂ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਵੀ ਡੀਐਸਪੀ ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਰੋਕਣ ਦੀ ਕੋਸ਼ਿਸ਼ ਕੀਤੀ, ਕੁਛ ਦੇਰ ਰੁਕ ਗਏ, ਪਰ ਫਿਰ ਵੀ ਇਹ ਆਪਦਾ ਕੰਮ ਕਰਦੇ ਰਹੇ। ਜੀ। ਮੈਂ ਜਦੋਂ ਚੰਡੀਗੜ੍ਹ ਤੋਂ ਸ਼ਾਮ ਨੂੰ ਕੋਈ 4:30 ਵਜੇ ਆਇਆ, ਮੈਂ ਆ ਕੇ ਫਿਰ ਉਦੋਂ ਇਹਦੇ ਮਦਰ ਪਰਮੇਸ਼ਰੀ ਦੇਵੀ ਜੀ ਮੇਰੇ ਘਰ ਦੇ ਵਿੱਚ ਸ਼ਾਮਲ ਸੀ, 2-4 ਬੰਦੇ ਵੀ ਨਾਲ ਸੀ। ਮੈਂ ਆ ਕੇ ਬੇਨਤੀ ਕੀਤੀ, ਮੈਂ ਕਿਹਾ ਮਾਤਾ ਜੀ ਇਹ ਗੱਲ ਠੀਕ ਨਹੀਂ ਹੈ, ਕੋਈ ਗੱਲ ਸੀ ਤਾਂ ਮੈਨੂੰ ਤੁਸੀਂ ਦੱਸਦੇ, ਆਪਾਂ ਬਹਿ ਕੇ ਗੱਲ ਕਰ ਲੈਂਦੇ। ਬਿਲਕੁਲ। ਪਰ ਅਜੇ ਮੈਂ ਗੱਲ ਹੀ ਕਰ ਰਿਹਾ ਸੀ ਕਿ ਅਮਨ ਅਰੋੜਾ ਆਪਣੇ ਸਾਥੀਆਂ ਨਾਲ 10-12-15 ਸਾਥੀ ਡਾਂਗਾਂ ਤੇ ਰੋੜਾਂ ਲੈ ਕੇ ਮੇਰੇ ਤੇ ਸਿੱਧਾ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ, ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਮੁੜ ਗਿਆ, ਮੇਰੇ ਪਿੱਠ ਤੇ ਚੋਟ ਆਈ, ਮੇਰੇ ਗੋਡਿਆਂ ਤੇ ਡਾਂਗਾਂ ਵੱਜੀਆਂ, ਮੇਰੀ ਸਾਰੇ ਸਰੀਰ ਤੇ ਵੱਜੀਆਂ, ਤੇ ਮੇਰੇ ਸਾਥੀਆਂ ਨੇ ਮੈਨੂੰ ਦਾਖਲ ਕਰਾਇਆ ਹਸਪਤਾਲ ਦੇ ਵਿੱਚ। ਸ਼ਾਮ ਨੂੰ, ਰਾਤ ਨੂੰ 9:30-10 ਵਜੇ ਪੁਲਿਸ ਨੇ ਮੇਰੇ ਬਿਆਨ ਵੀ ਲਏ। ਬਿਲਕੁਲ। ਔਰ ਮੈਨੂੰ ਸੀ ਵੀ ਇਹਨਾਂ ਦੇ ਪਰਚਾ ਹੋਏਗਾ, ਮੇਰੇ ਘਰ ਆ ਕੇ ਕੀਤਾ। ਔਰ ਡੀਐਸਪੀ ਸਾਹਿਬ ਵੀ ਆ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੇ ਵੀ ਮੌਕਾ ਵੇਖਿਆ ਔਰ ਮੈਨੂੰ ਵਿਸ਼ਵਾਸ ਦਵਾਇਆ ਕਿ ਹਾਂ ਤੁਹਾਡੇ ਨਾਲ ਬੇਇਨਸਾਫੀ ਹੋਈ ਹੈ, ਅਸੀਂ ਇਨਸਾਫ ਦਵਾਵਾਂਗੇ। ਕੀ ਲੱਗਦਾ ਵੀ ਤੁਹਾਨੂੰ ਇਨਸਾਫ ਮਿਲ ਗਿਆ? 2 ਸਾਲ ਦੀ ਜੋ ਸਜ਼ਾ ਉਹਨਾਂ ਨੂੰ ਬੋਲੀ ਗਈ ਹੈ ਕਿ ਤੁਹਾਡਾ ਇਨਸਾਫ ਸੀ, ਜੋ ਤੁਸੀਂ ਮੰਗ ਰਹੇ ਸੀ, ਉਹ ਤੁਹਾਨੂੰ ਮਿਲ ਗਿਆ ਹੈਗਾ? ਹਾਂ ਬਿਲਕੁਲ ਠੀਕ ਹੈ। 15 ਸਾਲਾਂ ਬਾਅਦ, ਜਿਵੇਂ ਕਹਿੰਦੇ ਆ ਪ੍ਰਮਾਤਮਾ ਦੇ ਘਰ ਜਾਂ ਆਪਣੇ ਕੋਰਟ ਸਿਸਟਮ ਦੇ, ਦੇਰ ਹੈ ਅੰਧੇਰ ਨਹੀਂ ਹੈ, ਸੱਚਾਈ ਦੀ ਅੰਤ 'ਚ ਜਿੱਤ ਹੁੰਦੀ ਹੈ। ਅੱਜ ਉਹ ਜਿੱਤ ਹੋਈ ਹੈ। ਪਰ ਹਾਲਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੇ ਅਟੈਕ ਕੀਤਾ ਸੀ, ਜਾਨਲੇਵਾ ਅਟੈਕ ਕੀਤਾ ਸੀ, ਭਾਵੇਂ ਚਲੋ 307 ਤਾਂ ਨਹੀਂ ਇਹਨਾਂ ਤੇ ਲਗਾਈ ਸੀ, ਪਰ ਉਹਦੇ 'ਚ ਸਜ਼ਾ 302 ਸਾਲ ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ ਇਸ ਪ੍ਰਧਾਨ 452 'ਚ 323 ਜਿੱਥੇ ਜਾਨਲੇਵਾ ਹਮਲਾ ਕੀਤਾ ਜਾਵੇ। ਪਰ ਜੱਜ ਸਾਹਿਬ ਨੇ ਘੱਟੋ ਘੱਟ ਕੀਤੀ ਹੈ, ਪਰ ਚਲੋ ਕੁਛ ਵੀ ਜੋ ਵੀ ਕੀਤਾ ਉਨੀ ਕੁ ਸੈਟਿਸਫੈਕਸ਼ਨ ਹੈ। ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਸੀ ਜਿਸ ਨੂੰ ਲੈ ਕੇ ਤੁਹਾਡੇ ਉੱਪਰ ਹਮਲਾ ਕੀਤਾ ਗਿਆ ਜਾਂ ਤੁਹਾਡੇ ਘਰ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ? ਹਾਂ ਨਹੀਂ, ਬਿਲਕੁਲ ਸਿਆਸੀ ਰੰਜਿਸ਼ ਸੀ, ਕਿਉਂਕਿ 2007 ਦੇ ਵਿੱਚ ਅਮਨ ਅਰੋੜਾ ਨੂੰ ਟਿਕਟ ਮਿਲੀ ਸੀ ਕਾਂਗਰਸ ਦੀ, ਮੈਨੂੰ ਨਹੀਂ ਮਿਲੀ ਸੀ, ਮੈਂ ਇੰਡੀਪੈਂਡੈਂਟ ਖੜਾ ਸੀ ਜੀ। ਕਿਉਂਕਿ 2002 ਦੇ ਵਿੱਚ ਸੋਨੀਆ ਅਰੋੜਾ ਮੇਰੀ ਵਾਈਫ, ਜੋ ਬਾਊ ਭਗਵਾਨ ਦਾਸ ਅਰੋੜਾ ਦੀ ਵੱਡੀ ਬੇਟੀ ਸੀ, ਇਹਦੀ ਵੱਡੀ ਸਿਸਟਰ ਸੀ, ਉਹਨਾਂ ਨੂੰ ਟਿਕਟ ਦਿੱਤੀ ਸੀ ਕਾਂਗਰਸ ਨੇ। ਉਦੋਂ ਅਮਨ ਅਰੋੜਾ ਇੰਡੀਪੈਂਡੈਂਟ ਖੜੇ ਹੋ ਗਏ ਸੀ ਜੀ, ਰਾਈਟ। ਕੁਝ ਸ਼ਰਤਾਂ ਇਹਨਾਂ ਨੇ ਰੱਖੀਆਂ ਸੀ ਕਿ ਅਸੀਂ ਬੈਠ ਜਾਂਦੇ ਹਾਂ ਤੇ ਅਸੀਂ ਵੀ ਡਰਾ ਕਰ ਜਾਾਂਗੇ। ਅਸੀਂ ਵੀ ਕਿਹਾ ਠੀਕ ਹੈ, ਪਰਿਵਾਰ ਇਕੱਠਾ ਹੁੰਦਾ, ਕੋਈ ਗੱਲ ਨਹੀਂ। ਅਸੀਂ ਉਹ ਸ਼ਰਤਾਂ ਵੀ ਪੂਰੀਆਂ ਕਰਤੀਆਂ, ਪਰ ਫਿਰ ਵੀ ਇਹ ਬੈਠਾ ਵੀ ਨਹੀਂ ਔਰ ਇਹਨੇ ਵਿਰੋਧ ਵੀ ਕੀਤਾ। ਪਰ 5 ਸਾਲ ਚਲੋ ਸਾਨੂੰ ਮੌਕਾ ਮਿਲਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਕੰਮ ਕੀਤਾ, ਸਾਡੀ ਸਟੈਂਡਿੰਗ ਬਣ ਗਈ ਸੀ ਇੱਥੇ। ਪਰ ਟਿਕਟ ਪਾਰਟੀ ਨੇ 2007 ਦੇ ਵਿੱਚ ਅਮਨ ਅਰੋੜਾ ਨੂੰ ਦੇਤੀ। ਫਿਰ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ, ਮੈਨੂੰ ਤਕਰੀਬਨ 19,000 ਵੋਟ ਪਈ, ਇਹ 10,000 ਵੋਟ ਨਾਲ ਹਾਰ ਗਿਆ ਸੀ 2007 ਦੇ ਵਿੱਚ। ਤੇ ਉਹ ਰੰਜਿਸ਼ ਸੀ ਇਹਨੂੰ ਕਿ ਰਜਿੰਦਰ ਦੀਪਾ ਜਿੰਨੀ ਦੇਰ ਸੁਨਾਮ ਰਹੂਗਾ ਮੇਰੀ ਸ਼ਾਇਦ ਗੱਲ ਨਹੀਂ ਬਣ ਸਕਦੀ। ਸੋ ਇੱਕ ਇਹ ਵੀ ਵੱਡੀ ਵਜ੍ਹਾ ਸੀ ਕਿ ਇਹਨਾਂ ਨੇ ਮੇਰੇ ਤੇ ਮਿੱਥ ਕੇ ਜਿਹੜਾ ਅਟੈਕ ਕੀਤਾ। ਇਸ ਵਕਤ ਉਹ ਸੱਤਾ ਦੇ ਵਿੱਚ ਨੇ, ਸੱਤਾ ਧਿਰ ਪਾਰਟੀ ਆ, ਤੁਹਾਡੇ
ਕੇਸ ਨੂੰ ਚੱਲਦਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਆ, ਕੋਈ ਮਨ ਦੇ ਵਿੱਚ ਡਰ ਜਾਂ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਆਇਆ ਤੁਹਾਨੂੰ? ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਕੋਈ ਮਨ 'ਚ ਡਰ ਨਹੀਂ, ਕੋਈ ਥ੍ਰੈਟ ਨਹੀਂ। ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ। ਮੈਂ ਤਾਂ 1982 ਦੇ ਵਿੱਚ, ਜਦੋਂ ਪੰਜਾਬ ਦੇ ਬਹੁਤ ਹਾਲਾਤ ਖਰਾਬ ਸੀ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਸੀਗਾ ਜੀ। 82 ਚ ਵੀ ਬਣਿਆ, 83 ਚ ਵੀ ਬਣਿਆ, 1984 ਚ ਮੈਂ ਸੈਨੇਟ ਦਾ ਮੈਂਬਰ ਬਣਿਆ ਔਰ 16 ਸਾਲ ਸੈਨੇਟ ਦਾ ਮੈਂਬਰ ਰਿਹਾ। ਪੰਜਾਬ ਦੇ ਹਾਲਾਤ ਖਰਾਬ ਸੀ, ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੇਰਾ ਅੱਜ ਤੱਕ ਬਾਲ ਵਾਂਕਾ ਨਹੀਂ ਹੋਇਆ। ਸੱਚਾਈ ਤੇ ਚੱਲੇ ਆ, ਇਮਾਨਦਾਰੀ ਨਾਲ ਚੱਲੇ ਆ, ਆਪਦੀ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ। ਪਰਮਾਤਮਾ ਨਾ ਕਿਸੇ ਦਾ ਮਾੜਾ ਕਰੇ, ਬੰਦਾ ਕੋਈ ਨਹੀਂ ਕਿਸੇ ਦਾ ਮਾੜਾ ਕਰ ਸਕਦਾ। ਕਿਵੇਂ ਦਾ ਲੱਗਦਾ ਹੁਣ ਪੂਰਾ ਜਿਹੜਾ ਕਿ ਮਾਮਲਾ ਉਹ ਵੀ ਸੁਲਝਦਾ ਨਜ਼ਰ ਆਇਆ, ਤੁਹਾਨੂੰ ਇਨਸਾਫ ਸੀ ਜਿਹੜਾ ਤੁਸੀਂ ਮੰਗ ਰਹੇ ਸੀ ਉਹ ਵੀ ਮਿਲ ਗਿਆ, ਪਰ ਕਿਵੇਂ ਦਾ ਲੱਗ ਰਿਹਾਗਾ ਪੂਰਾ ਜਿਹੜਾ ਕਿ ਮਾਮਲੇ ਨੂੰ ਦੇਖੀ ਤਾਂ ਜੇ ਆਪਾਂ ਜ਼ੀਰੋ ਲੈਵਲ ਤੋਂ? ਹਾਂ ਬਿਲਕੁਲ, ਮੈਂ ਸਮਝਦਾ ਕਈ ਵਾਰੀ ਬੰਦੇ ਪਾਵਰ ਦੇ ਵਿੱਚ ਔਰ ਪੈਸੇ ਦੇ ਵਿੱਚ ਰਿਸ਼ਤਿਆਂ ਨੂੰ ਵੀ ਭੁੱਲ ਜਾਂਦੇ ਆ, ਕਾਨੂੰਨ ਤੋਂ ਵੀ ਉੱਪਰ ਉੱਠ ਜਾਂਦੇ ਆ ਕਿ ਸ਼ਾਇਦ ਪਾਵਰ ਤੇ ਪੈਸੇ ਨਾਲ ਸਾਨੂੰ ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਸ਼ਾਇਦ ਅਮਨ ਅਰੋੜਾ ਦਾ ਦਿਮਾਗ 'ਚ ਪਾਵਰ ਇੰਨੀ ਵੱਧ ਚੁੱਕੀ ਸੀ, ਜਿਸ ਤੇ ਇਹਨੇ ਰਿਸ਼ਤੇਦਾਰੀ ਵੀ ਤਾਰ-ਤਾਰ ਕਰਤੇ, ਆਪਦੀ ਵੱਡੀ ਭੈਣ ਔਰ ਆਪਦੇ ਵੱਡੇ ਜੀਜੇ ਦੇ, ਜਿਨ੍ਹਾਂ ਦੀ ਵਜ੍ਹਾ ਨਾਲ, ਮੈਂ ਇਹ ਤਾਂ ਨਹੀਂ ਕਹਿੰਦਾ ਕਿਸਮਤ ਤਾਂ ਭਾਊ ਭਗਵਾਨ ਦਾਸ ਅਰੋੜਾ ਦੀ ਆਪਣੀ ਸੀ, ਆਪਣੀ ਦਲੇਰੀ ਸੀ, ਆਪਣੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ, ਮੈਂ ਉਹ ਤਾਂ ਨਹੀਂ ਕਹਿੰਦਾ, ਪਰ ਇਸ ਪਰਿਵਾਰ ਦੇ ਵਿੱਚ ਜੇ ਕੋਈ ਰਾਜਨੀਤੀ 'ਚ ਆਏ ਜਾਂ ਕਾਂਗਰਸ ਪਾਰਟੀ 'ਚ ਆਏ ਜਾਂ ਟਿਕਟ ਮਿਲੀ, ਉਹਦਾ ਜ਼ਰੀਆ ਜ਼ਰੂਰ ਰਜਿੰਦਰ ਦੀਪਾ ਬਣਿਆ ਸੀ। ਪਰ ਉਸ ਚੀਜ਼ ਨੂੰ ਸਾਰੀ ਨੂੰ ਭੁੱਲ ਕੇ ਤੁਸੀਂ ਜਲੀਲ ਕਰਨ ਨੂੰ ਤੁਰੇ ਸੀ, ਤੁਸੀਂ ਮੈਨੂੰ ਸੁਨਾਮ ਛੜਾਉਣਾ ਚਾਹੁੰਦੇ ਸੀ, ਪਰ ਉਹ ਪਰਮਾਤਮਾ ਕਰਨ ਵਾਲਾ ਹੈ। ਸੱਚਾਈ ਦੀ ਇੱਕ ਦਿਨ ਜਿੱਤ ਹੁੰਦੀ ਹੈ, ਮੇਰਾ ਵਿਸ਼ਵਾਸ ਬਹੁਤ ਤਗੜਾ ਹੋ ਕੇ ਬਣਿਆ। ਸਰ ਇਦਾਂ ਕਿਉਂ ਹੁੰਦਾ ਹੈਗਾ ਕਿ ਇੱਕ ਸਿਆਸੀ ਰੰਜਿਸ਼ਾਂ ਨੂੰ ਇੱਕ ਰਿਸ਼ਤੇਦਾਰੀਆਂ ਜਿਹੜੀਆਂ ਕਿ ਤਾੜ-ਤਾੜ ਹੋ ਗਈਆਂ, ਤੁਸੀਂ ਵੀ ਹੁਣ ਕਿਹਾ ਕਿ ਸਾਡੀ ਜਿਹੜੀ ਰਿਸ਼ਤੇਦਾਰ ਸੀ ਉਹ ਤਾੜ-ਤਾੜ ਹੋ ਗਈ ਇੱਕ ਸਿਆਸੀ ਰੰਜਿਸ਼ ਤੇ ਚੱਲਦੇ ਆ? ਹੋ ਜਾਂਦਾ ਜਦੋਂ ਬੰਦੇ ਨੂੰ ਆਪਦੇ ਦਿਮਾਗ ਦੀ, ਆਪਦੇ ਪਰਿਵਾਰ ਦੀ ਨਾ ਸੁਣ ਕੇ ਬਾਹਰਲਿਆਂ ਦੀ ਸੁਣਦਾ ਹੈ ਔਰ ਸਮਝਦਾ ਕਿ ਮੈਂ ਆਪਦੇ ਪੈਸੇ ਦੇ ਜ਼ੋਰ ਨਾਲ, ਆਪਦੀ ਤਾਕਤ ਦੀ ਜ਼ੋਰ ਨਾਲ ਕਿਸੇ ਨੂੰ ਝੁਕਾ ਲੂੰਗਾ, ਭਜਾ ਲੂੰਗਾ, ਉਹ ਬੜੇ ਕਈ ਵਾਰੀ ਗਲਤਫਹਿਮੀ ਹੋ ਜਾਂਦੀ ਹੈ। ਫਿਰ ਆਪਦੀ ਅਣਖ ਪਿੱਛੇ, ਆਪਦੀ ਜਿਹੜੀ ਜਲਾਲਤ ਨੂੰ ਬਚਾਉਣ ਪਿੱਛੇ, ਆਪਦਾ ਜਿਹੜਾ ਸਿਰ ਉੱਚਾ ਸੁਸਾਇਟੀ 'ਚ ਰੱਖਣ ਵਾਸਤੇ ਤੁਹਾਨੂੰ ਕਈ ਵਾਰੀ ਸਟੈਂਡ ਲੈਣਾ ਪੈਂਦਾ। ਫਿਰ ਉਹਦੇ 'ਚ ਪਰਿਵਾਰ ਇੱਕ ਪਾਸਿਓਂ ਤੁਸੀਂ